ਤਹਿਰਾਨ ਸ਼੍ਰੀ ਗੁਰੂ ਸਿੰਘ ਸਭਾ ਕਥਾ ਕਰਦੇ ਹਾਂ। ਮੈਨੂੰ ਸੂਫੀ ਫਕੀਰ ਨੇ ਤਸਬੀ ਦੇ ਦਿੱਤੀ ਸੀ, ਮਾਲਾ ਇਸਲਾਮੀ ਢੰਗ ਦੀ ਬਣੀ ਹੋਈ ਤਸਬੀ ਸੀ, 32-33 ਮਣਕੇ ਹੁਣ ਇਹਨਾਂ ਨੇ ਮੈਨੂੰ ਦਿੱਤੀ। ਮੈਂ ਭਾਵੇਂ ਉਹਨੂੰ ਕਹਿੰਦਾ ਰਿਹਾ, ਕਿਉਂਕਿ ਉਹਦਾ ਲੀਰਾਂ ਲੀਰਾਂ ਲਿਬਾਸ ਦੇਖ ਕੇ, ਉਹਦੀ ਮੁਫਲਸੀ ਦੇਖ ਕੇ ਮੈਂ ਕਿਹਾ ਮਿੱਤਰਾ ਤੂੰ ਰੱਖ। ਕਹਿਣ ਲੱਗਾ ਨਹੀਂ, ਮੇਰੀ ਇਹ ਭੇਟ ਕਬੂਲ ਕਰੋ। ਮੈਂ ਲੈ ਲਈ, 4-5 ਸਾਲ ਮੇਰੇ ਕੋਲ ਰਹੀ, ਕਈ ਦਫਾ ਗੁੰਮ ਹੋਈ ਮੈਨੂੰ ਮਿਲ ਗਈ, ਕਈ ਦਫਾ ਗੁਰਦੁਆਰਿਆਂ 'ਚ ਰਹਿ ਗਈ ਮੈਨੂੰ ਪੁਛਾ ਦਿੱਤੀ ਗਈ, 1-2 ਦਫਾ ਮੈਂ ਹੈਰਾਨ ਹੋਇਆ ਟ੍ਰੇਨ ਦੇ 'ਚ ਰਹਿ ਗਈ, ਕਿਧਰੇ ਮੁਸਾਫਰਾਂ ਨੂੰ ਪਤਾ ਚੱਲੇ ਉਸ ਗਿਆਨੀ ਦੀ ਹੋਣੀ ਮੈਨੂੰ ਪੁਛਾਈ, ਟ੍ਰੇਨ ਦੇ 'ਚੋਂ ਹੀ ਲੱਭ ਪਈ। ਕਾਨਪੁਰ ਦੀ ਗੱਲ ਹੈ ਕਿ ਲਖਨਊ ਦਾਸ ਦੀ ਕੁੜਮਾ ਚਾਰੀ ਹੈ, ਛੋਟਾ ਬੱਚਾ ਉੱਥੇ ਵਿਆਹਿਆ ਹੈ, ਅਤੇ ਉਹ ਕੁੜਮ ਜੈਵਲਰਸ ਨੇ ਸੋਨੇ ਅਤੇ ਹੀਰਿਆਂ ਦਾ ਕੰਮ ਕਰਦਾ ਹੈ। ਸਰਦਾਰ ਪੂਰਨ ਸਿੰਘ ਜੀ ਹੁਣ ਤਾਂ ਗੁਜ਼ਰ ਗਏ, ਜਿਨ੍ਹਾਂ ਦਿਨਾਂ 'ਚ ਦਾਸ 8-10 ਦਿਨ ਕਾਨਪੁਰ ਕਥਾ ਕਰਦਾ ਸੀ, ਉਹ ਰੋਜ਼ ਲਖਨਊ ਤੋਂ ਅਪ ਡਾਊਨ ਕਰਦੇ ਸਨ। ਸ਼ਾਮੀ ਆਉਂਦੇ ਸਨ, ਰਾਤ ਰਹਿਣਾ, ਸਵੇਰੇ ਕਥਾ ਸੁਣ ਕੇ ਚਲੇ ਜਾਣਾ, ਫਿਰ ਸ਼ਾਮੀ ਆਉਣਾ। ਸਤਸੰਗੀ ਪੁਰਸ਼ ਸਨ, ਰਸਕ ਬੰਦੇ ਸਨ। ਸਿਰਾਣੇ ਉਹ ਮਾਲਾ ਦੇਖ ਕੇ ਮੈਨੂੰ ਕਹਿਣ ਲੱਗੇ, ਮਸਕੀਨ ਜੀ ਇਹ ਮਾਲਾ ਕਿੱਥੋਂ ਲਈ ਤੁਸੀਂ, ਕਿਤਨੇ ਦੀ ਖਰੀਦੀ? ਮੈਂ ਕਿਹਾ ਮੈਂ ਖਰੀਦੀ ਕੋਈ ਨਹੀਂ, ਇੱਕ ਫਕੀਰ ਨੇ ਦਿੱਤੀ ਸੀ ਮੈਨੂੰ ਈਰਾਨ ਦੇ 'ਚ। ਕਹਿਣ ਲੱਗੇ ਫਿਰ ਮੈਂ ਅੱਜ ਇਸ ਨੂੰ ਲਖਨਊ ਲੈ ਜਾਂਦਾ, ਸ਼ਾਮੀ ਵਾਪਸ ਲਿਆਵਾਂਗਾ। ਮੈਂ ਕਿਹਾ ਲੈ ਜਾਓ। ਸ਼ਾਮ ਨੂੰ ਲੈ ਕੇ ਆਏ, ਮੈਨੂੰ ਕਹਿਣ ਲੱਗੇ ਪੁਖਰਾਜ ਹੈ ਔਰ ਇੱਕ ਮਣਕਾ 3,000 ਦਾ ਹੋਣਾ ਚਾਹੀਦਾ, ਤੁਸੀਂ ਇੰਜ ਸੁੱਟ ਦਿੰਦੇ ਹੋ, ਇਹ ਮਾਲਾ ਬੜੀ ਕੀਮਤੀ ਹੈ। ਮੈਂ ਕਿਹਾ ਮੈਂ ਤਾਂ 2-4 ਦਮੜਿਆਂ ਦੀ ਸਮਝੀ ਸੀ, ਮੈਂ ਤਾਂ ਇਹਨੂੰ ਕਦੀ ਵੈਲਿਊ ਹੀ ਨਹੀਂ ਦਿੱਤੀ, ਮੇਰੇ ਕੋਲ ਕਈ ਦਫਾ ਖੋ ਗਈ ਤੇ ਲੱਭ ਪਈ ਹੈ। ਪਰ ਮੈਨੂੰ ਕਹਿਣ ਲੱਗੇ ਹੁਣ ਸੰਭਾਲ ਕੇ ਰੱਖਣਾ, ਇਹ ਪੁਖਰਾਜ ਹੈ। ਰੱਬ ਦੀ ਖੇਡ ਦੇਖੋ, ਜਿਸ ਦਿਨ ਉਹਨਾਂ ਨੇ ਦੱਸਿਆ ਪੁਖਰਾਜ ਹੈ, ਫਿਰ ਗੁੰਮ ਹੋਈ ਹੈ, ਅਜੇ ਤੱਕ ਨਹੀਂ ਲੱਭੀ, ਨਹੀਂ ਤੇ ਪਹਿਲੇ ਕਈ ਦਫਾ ਲੱਭ ਜਾਂਦੀ ਹੈ। ਪਹਿਲੇ ਤੇ ਟ੍ਰੇਨ 'ਚ ਵੀ ਰਹਿ ਗਈ ਸੀ ਤੇ ਮਿਲ ਗਈ ਸੀ, ਗੁਰਦੁਆਰੇ ਭੁੱਲ ਜਾਂਦਾ ਸੀ ਮੈਨੂੰ ਪਹੁੰਚਾ ਦਿੰਦੇ ਸਨ, ਫਿਰ ਐਸੀ ਖੋਈ ਨਹੀਂ ਲੱਭੀ, ਉਹ ਪਤਾ ਚੱਲ ਗਿਆ ਪੁਖਰਾਜ ਹੈ। ਸਮਝ ਹੈ ਤੇ ਪੁਖਰਾਜ ਹੈ, ਸਮਝ ਨਹੀਂ ਤੇ 2-4 ਰੁਪਏ ਦਾ ਪੱਥਰ ਹੈ, ਕੁਛ ਵੀ ਨਹੀਂ। ਕੀਮਤ ਸਮਝ ਨਾਲ ਬਣਦੀ ਹੈ, ਕੀਮਤ ਸਮਝ ਨਾਲ ਬਣਦੀ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਨਹੀਂ ਤੇ ਕੁਛ ਵੀ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ ਹੈ, ਨਹੀਂ ਤੇ ਕੁਛ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਸਮਝ ਹੈ ਤੇ ਪਰਮਾਤਮਾ ਪਰਮਾਤਮਾ, ਨਹੀਂ ਤੇ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ।